ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਆਲ ਆਫ ਯੂ ਆਰ ਡੂਇੰਗ ਓਕੇ। ਅੱਜ ਜੀ ਕੁਆਰੰਟਾਈਨ ਦਾ ਸਾਡਾ 16ਵਾਂ ਦਿਨ, ਜਦੋਂ ਤੇ ਅਸੀਂ ਲੈਂਡ ਕੀਤੇ ਹਾਂ ਕੈਨੇਡਾ ਦੇ ਵਿੱਚ। ਸੁੱਤੇ ਉੱਠੇ ਹਾਂ, ਬਾਰੀ ਖੋਲ੍ਹੀ ਹੈ, ਨਹਾਉਣ ਧੋਣ ਲੱਗ ਗਏ ਹਾਂ, ਸਾਨੂੰ ਖੁਸ਼ਖਬਰੀਆਂ ਮਿਲ ਗਈਆਂ, ਸਾਡੇ ਬਾਈ ਦੀ ਸਕਾਲਰਸ਼ਿਪ ਲੱਗ ਗਈ ਹੈ। ਸੋ ਫਿਰ ਉਸ ਖੁਸ਼ੀ ਦੇ ਵਿੱਚ ਆਪਾਂ ਥੋੜ੍ਹੀ ਦੇਰ ਐਂਟਰਟੇਨਮੈਂਟ ਕਰਨ ਲੱਗ ਗਏ, ਯੂਟਿਊਬ ਦੇਖਣ ਲੱਗ ਗਏ। ਫਿਰ ਸਾਡੇ ਕੁਆਰੰਟਾਈਨ ਵਾਲੇ ਚਪਲ ਬੰਦੇ ਆ, ਇਹ 11:30 ਤੱਕ ਰੋਟੀ ਨਹੀਂ ਦਿੰਦੇ। ਫਿਰ ਆਪਾਂ ਵੇਟ ਕਰਦੇ ਰਹੇ, ਯੂਟਿਊਬ ਦੇਖਦੇ ਰਹੇ। ਅੱਜ ਫਿਰ ਬਰਗਰ, ਫਰੈਂਚ ਫਰਾਈਜ਼, ਉਹ ਆਪਾਂ ਚਬੜ ਚਬੜ ਕਰਕੇ ਖਾ ਗਏ ਕਿਉਂਕਿ ਭੁੱਖ ਬਾਹਲੀ ਲੱਗੀ ਸੀ। ਇੱਕ ਵਾਰ ਦਾ ਕੰਮ ਸੈੱਟ ਹੋ ਗਿਆ। ਉਦੋਂ ਬਾਅਦ ਮੰਮੀ ਡੈਡੀ ਦਾ ਫੋਨ ਆ ਗਿਆ, ਮੰਮੀ ਡੈਡੀ ਨਾਲ ਗੱਲਾਂ ਬਾਤਾਂ ਮਾਰੀਆਂ ਐਂਡ ਆਪਣੇ ਦੁੱਖ ਦਰਦ ਸਾਂਝੇ ਕੀਤੇ ਵੀ ਅਕੇਲਾ ਸਾ ਪੜ ਗਿਆ ਹੂੰ। ਉਦੋਂ ਬਾਅਦ ਸਾਡਾ ਆਊਟਡੋਰ ਟਾਈਮ ਸ਼ੁਰੂ ਹੋ ਗਿਆ। ਉਹਦੇ ਲਈ ਫਿਰ ਆਪਾਂ ਬੂਟ ਬਾਟ ਪਾ ਕੇ, ਮਾਸਕ ਲਾ ਕੇ ਆਪਾਂ ਬਾਹਰ ਨੂੰ ਨਿਕਲ ਗਏ। ਉਦੋਂ ਨੂੰ ਚੰਗਾ ਲੱਗਾ ਹੋਇਆ ਐਂਡ ਨਹੀਂ ਹੈਗੀ। ਅੱਜ ਫਿਰ ਆਪਾਂ 1 ਘੰਟੇ ਲਈ ਬਾਹਰ ਪੂਰੀ ਚੰਗੀ ਤਰ੍ਹਾਂ ਘੁੰਮੇ। ਕੈਮਰਾ ਮੈਂ ਬਾਹਰ ਲੈ ਕੇ ਗਿਆ ਹੋਇਆ ਸੀ, ਉਹ ਦੋਸਤਾਂ ਨੇ ਦੇਖ ਲਿਆ, ਕਹਿੰਦੇ ਫੋਟੋਆਂ ਖਿੱਚ ਲੈ। ਸੋ ਉਹ ਫੋਟੋਆਂ ਉਹਨਾਂ ਦੀਆਂ ਖਿੱਚ ਕੇ ਆਪਾਂ ਕਮਰੇ 'ਚ ਵਾਪਸ ਆ ਗਏ। ਉਦੋਂ ਬਾਅਦ ਮੈਂ ਫਿਰ ਜਿਹੜੀਆਂ ਫੋਟੋਆਂ ਖਿੱਚੀਆਂ ਸੀ ਉਹ ਐਡਿਟ ਕਰਨ ਲੱਗ ਗਿਆ। ਉਦੋਂ ਕੋਈ ਬਾਹਰ ਨੌਕ ਕਰਕੇ ਤਰਕੇ ਗਿਆ ਸੀ, ਕੋਈ ਟੀ ਸ਼ਰਟਾਂ ਆਪਣੇ ਕਾਲਜ ਵਾਲਿਆਂ ਨੇ ਦਿੱਤੀਆਂ ਸੀ। ਸੋ ਸ਼ਾਮ ਦੇ ਟਾਈਮ ਤੇ ਏਡੀ ਬਕਵਾਸ ਰੋਟੀ ਆਈ ਕਿ ਇਦਾਂ ਦੀ ਰੋਟੀ ਤਾਂ ਅਸੀਂ ਆਪਣੇ ਡੰਗਰਾਂ ਨੂੰ ਨਹੀਂ ਪਾਉਂਦੇ ਜਿੱਦਾਂ ਦੀ ਇਹ ਸਾਨੂੰ ਪਾ ਰਹੇ ਨੇ। ਫਿਰ ਮੈਂ ਆਪਣੀ ਪੜ੍ਹਾਈ ਸ਼ੁਰੂ ਕਰਤੀ ਕਿਉਂਕਿ ਮੇਰੇ ਮੰਮੀ ਡੈਡੀ ਵੀ ਇਹ ਚੈਨਲ ਦੇਖਦੇ ਆ, ਉਹਨਾਂ ਨੂੰ ਵੀ ਦੱਸਣਾ ਜ਼ਰੂਰੀ ਹੈ ਕਿ ਹਾਂ ਜੀ ਮੈਂ ਪੜ੍ਹ ਰਿਹਾ। ਉਹਨੀ ਦੇਰ ਨੂੰ ਫਿਰ ਕੋਈ ਨੌਕ ਕਰਨ ਆ ਗਿਆ। ਅੱਜ ਪਹਿਲੀ ਵਾਰੀ ਹੋਇਆ ਕਿ ਕੋਈ ਤੀਜੀ ਵਾਰੀ ਨੌਕ ਕਰ ਰਿਹਾ ਮੇਰੇ ਕਮਰੇ ਨੂੰ। ਫਿਰ ਬਾਹਰ ਕੋਈ ਇੱਕ ਲਿਫਾਫਾ ਤਰ ਗਿਆ ਸੀ, ਉਸ ਲਿਫਾਫੇ ਦੇ ਵਿੱਚ ਜੋ ਅਸੀਂ ਇੰਸ਼ੋਰੈਂਸ ਕਰਾਇਆ ਉਹ ਗਿਫਟਸ ਵਗੈਰਾ ਦੇ ਕੇ ਗਏ ਸੀ, ਫਲੈਸ਼ ਲਾਈਟ ਜੀ ਵੀ ਸੀ, ਪ੍ਰੀਮੀਅਮ ਜਾ ਪੈਨ ਦੇ ਕੇ ਗਏ। ਫਿਰ ਆਪਣੇ ਕਾਲਜ ਵਾਲੇ ਇੱਕ ਬਿੰਗੋ ਦੀ ਗੇਮ ਔਰਗਨਾਈਜ਼ ਕਰਾ ਰਹੇ ਸੀ। ਸੋ ਉਸ ਬਿੰਗੋ ਦੀ ਗੇਮ 'ਚ ਆਪਣੇ ਨਾਲ ਬਿੰਗੋ ਹੋ ਗਈ ਐਂਡ ਆਪਾਂ ਕੁਝ ਨਹੀਂ ਜਿੱਤੇ। ਸੋ ਫਿਰ ਘਰਦਿਆਂ ਨਾਲ ਵਾਰਤਾਲਾਪ ਸੀ ਉਹ ਕੀਤੀ ਐਂਡ ਫਿਰ ਆਪਾਂ ਕਰਨ ਲੱਗੇ ਸੌਣ ਦੀ ਤਿਆਰੀ ਐਂਡ ਆਪਣੀ ਜੋ ਜਰਨਲ ਹੈ ਉਹ ਲਿਖਣ ਲੱਗ ਗਏ। ਫਿਰ ਮੈਂ ਆਪਣੀ ਕਿੰਡਲ ਚੱਕ ਲਈ। ਕਿੰਡਲ ਦਾ ਹੁਣ ਇਹ ਹੈ ਵੀ ਜਦੋਂ ਤੱਕ ਮੈਨੂੰ ਨੀਂਦ ਨਹੀਂ ਆਉਂਦੀ ਉਦੋਂ ਤੱਕ ਮੈਂ ਕਿਤਾਬ ਪੜ੍ਹਦਾ ਰਹਿੰਦਾ, ਪੜ੍ਹਦੇ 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 ਨੀਂਦ ਆ ਜਾਂਦੀ ਹੈ, ਫਿਰ ਆਪਾਂ ਸੌ ਜਾਂਦੇ ਹਾਂ। ਇਹ ਸੀ ਅੱਜ ਦਾ ਦਿਨ। ਸੀ ਯੂ ਲੇਟਰ, ਐਲੀਗੇਟਰ, ਟਾਟਾ, ਬਾਏ ਬਾਏ।